يصفون وسلام على المرسلين والحمد لله الحمد لله رب العالمين مخلص مسلمان موحدين عزيز ساتھیو السلام علیکم اللہ کریم نے اپنی ساری رحمتاں دے خزانے اکٹھے فرما کے انہاں دی گٹھڑی بنا کے ساری دی ساری رحمت جا کے سونے محمد دے وجود تے سٹ دتی صلی اللہ علیہ وسلم مجسمہ رحمت بنا کے اللہ نے اس امت واسطے سونے محمد معصوم صلی اللہ علیہ وسلم نو مبعوث فرمایا چونکہ سب رحمتاں دا محور مرکز مخزن وجود مصطفیٰ بن کے آیا اس وجہ تو اللہ نے اعلان فرما دیتا لیکن رسول اللہ و خاتم النبیین چونکہ جو پیغمبر آندا ہے اللہ دی رحمت لے کے آتا ہے تو اللہ کریم نے ساریاں رحمتاں کٹھیاں کر کے سونے محمد پاک نو دے دیتی پچھا نبوت والی رحمت بچی نہیں اس واسطے قیامت تک کوئی نبی بن کے ہون آ سکدا ہی نہیں اللہ دے محبوب معصوم مخدوم پیغمبر نے ایسا کمال ظرف دا وکھایا کہ اپنی امت دے اندر اس رحمت نو پھیلاون دے اندر سونے پیغمبر نے ایک رتی برابر بھی بخل نہیں فرمایا قاتل آیا ہے تبھی رحمت لے کے گیا میرے سونے پیغمبر دے بکواسات کرنے والا اگر دربار نبوت تے آیا ہے تو سونے محمد نے اس نو بھی رحمت تو خالی نہیں بنایا اندازہ لگاؤ اللہ دا پیغمبر قسم اٹھا کے فرماتا ہے کہ میں اگلے سال تک اگر زندہ رہا تو میں اپنے چچا دے قاتلہ کو لو بدلہ لاؤں گا کہ ایک دے بدلے ایک بھی نہیں سب ہی نہ من سنا دی دے قریش میں 70 بندہ قریشیوں کا قتل کر مگر تھوڑی دیر گزری ہے وہ قاتل اطلاع بھیجی اس کہ میں اپنے کیتے تے شرمندہ ہاں میں سونے محمد پاک کو معافی منگنا چاہنا
سونے محمد کریم دا دل بڑا دکھے ہویا ہے. نبی علیہ الصلوۃ والسلام دے کان وچ جا کے دسیا گیا کہ واشی ایک تہاڈی خدمت دے اندر حاضر ہونا چاہندا ہے. اللہ دے پیغمبر نے تھوڑا جا توقف فرمایا, انتظار کیتی کہ اس یار دا کی فیصلہ آ جائے. اللہ نے فرمایا میرا سونا میرا تو قانون ہے بھائی جہاں ایک بار سوٹیاں سٹ کے سارے بوہے تے آ جائے اصا ان روندہ کبھی نہیں بنایا. سونے محمد کریم کی خدمت کے اندر حاضر ہویا وہ جڑی سونے پیغمبر نے صبر کی قسم چاہی ہے, سونے پیغمبر تے رحمت نبوت کا ایسا غلبہ ہویا, ستر تو ستر رہے ایک دے بدلے ایک بھی نہ رہے مگر آئے ہوئے روندے ہوئے نو سونے محمد نے آغوش نبوت پا لیا. تسا اندازہ لگاؤ تسا جتنے ہی بیٹھے ہو تھوڑے وچوں بندے اٹھی کے مینو آخر بھائی یہ میاں جھوٹ بول رہے ہیں غلط بیانی کر رہے ہیں. دہ بندے پنجہ بندے جتھے میرے خلاف گل کرے سن دو چار میری حمایت بھی ہو سن وہ گواہی دے سن بھائی نہیں بھائی نہیں یہ گل قرآن کی پیا کرتا ہے گل سچی پیا کرتا ہے مگر جہے میرے حق کے شہادت یا گواہی دے ہیں تو انہوں کی اتنی اہمیت نہیں ہے. تھوڑی میری سوچ نہیں پہنچ سکتی کہ جتھے ایک دو کی گل نہیں چوتی لکھ کی آبادی سونے پیغمبر نو پیغمبر منن واسطے بھی تیار نہیں. کوئی ادا ہاضا کذاب معاذ اللہ محمد جھوٹا, کوئی ادا ہاضا ساحر یہ محمد جادوگر ہے, کوئی اندھیرے کی پیداوار یہ آدم نہیں نہیں یہ جادوگر نہیں مشہور اتنے جادو ہو گیا, کئی آدم شاعر مجنون دیوانہ ہے پاگل ہے شاعر ہے ایڈیاں بے تکیاں بے ترتیبیاں گلا ہے. اللہ کی قسم قرآن پاک کا مطالعہ کر کے دیکھو اللہ نے دو جہد اتنے خود اللہ نے آپ گواہی دیتی ہے. قرآن کے دو موقع آتے ایک جگہ تھے جتھے اللہ کی توحید کا مسئلہ آیا اتھے اللہ فرمایا شاہد اللہ انہو لا الہ الا اللہ, شاہد اللہ اللہ گواہی پہ دیتا ہی دے کہ میرے نال دا الہ وقت. قرآن پاک دے اندر اللہ نے دوائی اتھے دیتی ہے جتھے میرے محمد کی عزت معاملہ ہے, اتھے فرمایا شاہد اللہ جدا میرے سونے محمد کریم اتھے مخالفین نے یہ اعتراضات کی بوچھاڑ کیتی ہے وہ دے آنے معاذ اللہ جھوٹا ہے. اللہ نے قسم چاہ کے فرمایا واللہ یا شہزو انکا لرسول اور میں نو اللہ ہوڑ دی قسم یا شہد میں اللہ گواہی پہ دینا انکا لرسول تو میرا محمد میرا سچا رسول. جس پیغمبر دی ہر ادا دا شاہد خود رحمان ہو رہے بلکہ ایک جگہ تھی لوگ آخیا کہ معاذ اللہ محمد دیوانہ ہے چھڑے گیا انہو صابیون اے بے دین ہو گیا. کیوں کیوں نے بے دین کیونکہ انہاں دی سوچ انہاں دا ذہن یہ ہے کہ دین وہ ہوتا ہے جن اتنے اکابرین دی مہر ہو. بولو
ਬਜ਼ੁਰਗਾਂ ਦੀ ਮੋਹਰ ਲੱਗੀ ਹੋਈ, ਜਿਹਦੇ ਨਾਲ ਚਿੱਟੀਆਂ ਦਾੜੀਆਂ ਵਾਲੇ ਹੋਵੇ, ਜੁੱਬੇ ਕੁੱਬੇ ਵਾਲੇ ਹੋਵੇ, ਨਾ ਜਿਹੜੇ ਹਜ਼ਾਰ ਗਜ਼ ਦੀ ਤਸਵੀਰੀ ਗੱਲ ਵਿੱਚ ਖੱਤੀ ਵਧੇ ਹੋਵੇ, ਜਿਹਨਾਂ ਦੇ ਨਾਲ ਚਿੱਟੀਆਂ ਦਾੜੀਆਂ ਵਾਲੇ ਨਾ ਹੋਵੇ, ਉਹਨਾਂ ਦਾ ਉਹ ਮਜ਼ਹਬ ਸੱਚਾ ਨਾ ਮੰਨਦੇ। ਤੇ ਸੋਹਣਾ ਮੁਹੰਮਦ ਕਰੀਮ ਢਾਈ ਚਾਲੀ ਸਾਲ ਦਾ ਬੇਅਬ ਤੇ ਬੇਮਿਸਾਲ ਨੌਜਵਾਨ, ਉਹਨਾਂ ਆਖਿਆ ਕੱਲ ਦਾ ਛੋ ਤੇ ਇਹ ਆਖਿਆ ਕਿ ਮੈਂ ਅੱਲਾਹ ਦਾ ਸੱਚਾ ਰਸੂਲ ਹਾਂ। ਤੇ ਇੱਥੇ ਕੁਦੀਕ ਜੰਮੀ ਪਈ ਹੈ ਮੌਲਵੀਆਂ ਤੇ ਪੀਰਾਂ ਤੇ ਗੱਦੀ ਨਸ਼ੀਨਾਂ ਦੀ, ਸਾਰੇ ਮੁਹੰਮਦ ਦੇ ਮੁਖਾਲਿਫ ਹੁੰਦੇ। ਜੇ ਇਹ ਸੱਚਾ ਹੁੰਦਾ ਤਾਂ ਕਮ ਅਜ਼ ਕਮ ਦੋ ਚਾਰ ਦਾ ਵੀ ਮੌਲਵੀ ਵੀ ਤਾਂ ਇਹਦੇ ਨਾਲ ਹੋਵੇ ਨਾ। ਉਹ ਇਸ ਵਜ੍ਹਾ ਤੋਂ ਆਉਂਦੇ ਹਨ ਸਾਦੀ ਯੋਨੀ ਇਹ ਮਾਜ਼ ਅੱਲਾ ਮੁਹੰਮਦ ਬੇਦੀਨ ਹੈ। ਮਗਰ ਜਿੱਥੇ ਮੇਰੇ ਸੋਹਣੇ ਮੁਹੰਮਦ ਕਰੀਮ ਦੀ ਇੱਜ਼ਤ ਔਰ ਰਿਫਤ ਦਾ ਮਾਮਲਾ ਆਇਆ, ਪਹਿਲੇ ਅੱਲਾ ਨੇ ਆਪਣੀ ਜ਼ਾਤ ਦੀ ਕਸਮ ਚਾਹੀ, ਫਿਰ ਅੱਲਾ ਨੇ ਫਰਮਾਇਆ ਯਾਸੀਨ ਵਲ ਕੁਰਾਨ ਅਲ ਹਕੀਮ, ਓ ਮੇਰੇ ਨਬੀ ਦਾ ਸਹਿਰਾ ਮੁਹੰਮਦ ਵਲ ਕੁਰਾਨ ਅਲ ਹਕੀਮ, ਓ ਮੈਨੂੰ ਆਪਣੇ ਹਕਮਤ ਭਰੇ ਕੁਰਾਨ ਦੀ ਕਸਮ ਹੈ, ਇਨਨਾ ਕਲਬੀ ਅਲ ਮੁਰਸਲੀ, ਵਾਕਈ ਸਿਰ ਤੂੰ ਸੱਚਾ ਰਸੂਲ ਨਹੀਂ ਬਣ ਕੇ ਆਇਆ ਬਲਕਿ ਰਸੂਲ ਦਾ ਸਹਿਰਾ ਬਣ ਕੇ ਆਇਆ। ਇਹੋ ਜਿਹਾ ਪੈਗੰਬਰ ਇਸ ਉਮਤ ਨੂੰ ਮਿਲੇ ਤਾਂ ਫਿਰ ਅੱਲਾ ਕਿਉਂ ਨਾ ਆਖੇ ਲਕਦ ਮੰਨ ਅੱਲਾ, ਮੈਨੂੰ ਅੱਲਾ ਹੋਣ ਦੀ ਕਸਮ ਹੈ ਤੁਹਾਨੂੰ ਮੁਹੰਮਦ ਜਿਹਾ ਪੈਗੰਬਰ ਦੇ ਕੇ ਮੈਂ ਅੱਲਾ ਤੁਹਾਡੇ ਵੱਡਾ ਇਹਸਾਨ ਕੀਤਾ। ਐਸੇ ਪੈਗੰਬਰ ਦਾ ਕਲਮਾ ਪੜ੍ਹ ਕੇ ਤੇ ਮੁਹੰਮਦ ਦੀ ਬੇਅਦਬੀ ਕਰਨੇ ਵਾਲਾ ਬਣਨਾ, ਅੱਲਾ ਦੀ ਕਸਮ ਹੈ ਖੁਦਾ ਦੀ ਮਖਲੂਕ ਇਸ ਤੋਂ ਵੱਡਾ ਵੱਧ ਕੇ ਸ਼ਰੀਰ ਤੇ ਬਦਤਰੀਨ ਇਨਸਾਨ ਹੋ। ਜਿੱਥੇ ਵੀ ਕਿਦਾਈ ਮੇਰੇ ਮੁਹੰਮਦ ਰਸੂਲੁੱਲਾ ਦੀ ਇੱਜ਼ਤ ਤੇ ਰਿਫਤ ਦਾ ਮਾਮਲਾ ਆਇਆ ਹੈ, ਅਦਬ ਦਾ ਮਾਮਲਾ ਆਇਆ ਹੈ, ਮੁਹੱਬਤ ਦਾ ਮਾਮਲਾ ਆਇਆ ਹੈ, ਦੁੱਖ ਆਇਆ ਹੈ ਮੇਰੇ ਸੋਹਣੇ ਮੁਹੰਮਦ ਪਾਕ ਨੂੰ, ਮੈਨੂੰ ਤਕਲੀਫ ਆਈ ਹੈ, ਇਬਰਾਹੀਮ ਖਾਨ ਆ ਗਿਆ, ਤੁਸਾਂ ਮੁਵਾਹਿਦੀਨ ਨੇ ਆ ਕੇ ਮੇਰੀ ਹੌਸਲਾ ਅਫਜ਼ਾਈ ਕੀਤੀ ਹੈ, ਮੈਨੂੰ ਪੁੱਛਣ ਵਾਸਤੇ ਆ ਗਏ ਵੀ ਜੀ ਤੁਹਾਨੂੰ ਤਕਲੀਫ ਹੋਈ, ਅੱਲਾਹ ਤੁਹਾਨੂੰ ਸਿਹਤ ਦੇਵੇ। ਮਗਰ ਕਮਾਲ ਤਾਂ ਇਹ ਹੈ ਕਿ ਮੁਹੰਮਦ ਨੂੰ ਤਕਲੀਫ ਆਵੇ ਤੇ ਅੱਲਾਹ ਕੁਰਾਨ ਨਾਜ਼ਲ ਕਰਕੇ ਮੁਹੰਮਦ ਦੀ ਹੌਸਲਾ ਅਫਜ਼ਾਈ ਕਰਵਾ। ਅੱਲਾਹ ਦੀ ਕਸਮੇ ਤੇਰੀ ਮੇਰੀ ਸੋਚ ਹੀ ਨਹੀਂ ਅਪੜ ਸਕਦੀ ਕਿ ਉਸ ਪੈਗੰਬਰ ਨੂੰ ਅੱਲਾਹ ਨੇ ਕਿਤਨਾ ਉਰੂਜ ਅਜ਼ੀਮ ਨਸੀਬ ਫਰਮਾਇਆ। ਯਾਰ ਇਸ ਮੁਸੀਬਤ ਵੀ ਨਹੀਂ ਫੇਰ ਵੀ ਸੀ ਸੱਜੇ ਖਬਰ ਤੂੰ ਇਹਨਾਂ ਦੀਆਂ ਅੰਗੂਠੀਆਂ ਵਿੱਚ ਲੈ, ਮੇਰੀ ਖੈਰ ਵਿੱਚ ਲੈ, ਇਹਨਾਂ ਦੇ ਫੇਰ ਮਾਸ਼ਾ ਅੱਲਾਹ। ਅੱਲਾਹ ਦੇ ਮਹਿਬੂਬ ਮੁਹੰਮਦ ਮਾਸੂਮ ਸੱਲੱਲਾਹੁ ਤਾਲਾ ਅਲੈਹਿ ਵਸੱਲਮ ਉੱਤੇ ਇੱਕ ਮੌਕਾ ਐਸਾ ਵੀ ਆਇਆ ਕਿ ਸਾਰੀ ਬਿਰਾਦਰੀ ਮੁਖਾਲਿਫ ਹੈ, ਅੱਲਾਹ ਦੇ ਪੈਗੰਬਰ ਦੇ ਘਰ ਦੇ ਅੰਦਰ ਖਾਵਣ ਪੀਵਣ ਦੀ ਵੀ ਕੋਈ ਸ਼ੈ ਨਹੀਂ। ਸ਼ਿਆਬ ਅਬੀ ਤਾਲਿਬ ਦੇ ਅੰਦਰ ਅੱਲਾਹ ਦਾ ਮਹਿਬੂਬ ਉਸ ਘਾਟੀ ਦੇ ਅੰਦਰ ਉਹਨਾਂ ਨੂੰ ਨਜ਼ਰ ਬੰਦ ਕਰ ਦਿੱਤਾ ਗਿਆ। ਕੁਰੇਸ਼ੀਆ ਨੇ ਆਖਿਆ ਵੀ ਖਬਰਦਾਰ ਤੂੰ ਬਾਹਰ ਨਹੀਂ ਨਿਕਲ ਸਕਦਾ, ਅੰਦਰ ਬੰਦ ਹੋ ਗਏ। ਉਸੇ ਮਹਬੂਸ ਸ਼ਕਲ ਦੇ ਅੰਦਰ ਅੱਲਾਹ ਦੇ ਮਹਿਬੂਬ ਦਾ 17 ਜਾਂ 18 ਮਹੀਨਿਆਂ ਦਾ ਬੇਟਾ ਫੌਤ ਹੋ ਗਿਆ। ਇਹ ਇੱਕ ਫਿਤਰਤੀ ਚੀਜ਼ ਹੈ ਕਿ ਔਲਾਦ ਨਾਲ ਮਾਂ ਪਿਓ ਨੂੰ ਬੜੀ ਗਹਿਰੀ ਮੁਹੱਬਤ ਆਉਂਦੀ ਹੈ। ਇਹ ਸਿਰਫ ਇਨਸਾਨ ਨਾਲ ਨਹੀਂ ਹੈਵਾਨਾਂ ਦੇ ਵਿੱਚ ਵੀ ਹੁੰਦੀ, ਆਪਣੀ ਔਲਾਦ ਨਾਲ ਮੁਹੱਬਤ ਆਉਂਦੀ, ਇਹ ਫਿਤਰਤੀ ਤਕਾਜ਼ਾ ਹੈ। ਤੇ ਫਿਰ ਇਤਨੀਆਂ ਬੱਚੀਆਂ ਦੇ ਬਾਅਦ ਜਦੋਂ ਪੁੱਤਰ ਮਿਲਿਆ, ਤੁਸੀਂ ਆਪ ਅੰਦਾਜ਼ਾ ਲਗਾਓ ਸੋਹਣੇ ਮੁਹੰਮਦ ਪਾਕ ਦਾ ਦਿਲ ਕਿਤਨਾ ਬਾਗ ਬਾਗ ਹੋ ਗਿਆ।
آخر اولاد والی ایسی فطرت ہے کہ اللہ نے چاہت کشش رکھی ہے جو زکریہ پیغمبر ہے تو سوتے بھی سال توڑی پوتر پوتر کرنا رہے گا. آخر یہ چاہت اللہ نے انسان سے رکھی ہے تو منگ رہے ہیں. 86 سال توڑی ابراہیم خلیل اللہ خدا کو پوتر منگ رہے ہیں. تو یہ ایک فطرتی طور پہ اللہ نے اولاد کی محبت رکھی ہے. جب بندہ نظر بند ہوئے برادری ساری جان دی دشمن ہوئے تے رفیقہ حیات خدیجہ الکبریٰ دا بھی ساتھ ختم ہو گیا ہوئے وہ بھی فوت ہو گئی ہے. معصوم تھیاں فاطمہ تو زہرہ رضی اللہ تعالی عنہا ورگیاں بھی رو رہی ہیں. تے پھر سونے محمد کریم دی جھولی مبارک دے اندر جس تے بڑا مان آئی وہ 18 مہینے دا ہو کے اللہ وہ بھی واپس لے لیا. سونے محمد رسول اللہ نو ہے تے غم ہے درد ہے حزن ہے. پھر او جنے آدے او زخم تے لون چھڑکن والی گل ہے پر دشمن خوش ہو کے تاڑیاں مارن لگ گئے شکر ہے محمد دا پوتر مر گیا تاکہ دا پچھو دیوا پلا بالن والا کوئی نہیں رہا. سونے محمد کریم دے دل دے اندر بڑا غم آیا درد آیا تے اس موقع دوتے ہور ہور تنال کوئی نہیں جڑا میرے محمد رسول اللہ نو دلا سے دیوان اللہ ہویا. اس موقع دے اللہ نے جبریل امین نو کھل کے تے سونے محمد نو تسلیت عنایت فرما دیتی. ان بے شک ہم نے اعطینا کا دے دیا ہے ہم نے آپ کو کیڑی چیز دیتی ہے الکوثر. کثیر ایک ہوندا ہے کثرت. مثلاً قرآن پاک دے اندر آندا ہے اذکر اللہ ذکرًا کثیرًا. اللہ نو یاد کرو مگر کتنا کرو کثیرًا. اللہ فرماندا ہے ذکرًا کثیرًا سبحوا بكرة وأصيلا. صبح و شام میں اللہ دیا تسبیحاں بیان کرو میں اللہ دا ذکر جاری رکھو مگر جتھے میرے محمد دا مقام آیا ہے اتھے لفظ کثیر نہیں بیان فرمایا. کیوں؟ کثیر لغت عرب دے اندر اتھے بولیا ویندا ہے جتھے تعداد دا علم موجود ہوئے. تعداد علم مثلاً اے جتنے بیٹھے ہیں کوئی بندہ آ کے کتنے بندہ کثیر تعداد ہے وہ یار کتنے ہیں 500 ہیں 1000 ہیں 1200 ہیں. مطلب یہ لفظ کثیر اتھے بولیا ویندا ہے جتھے کثرت دی تعداد دی انتہا دا بھی پتا ہو. میری گل نہیں سمجھ آئی؟ ایک تو گرو گردے بنو گردے جاؤ 1000 تک آ جاؤ تا 1000 تے گنتی ختم ہو گئی. جی ختم ہو گئی. مگر اللہ نے جد سونے محمد رسول اللہ نو عنایت فرمایا ہے اللہ فرماتا اعطینا کل کوثر. الکوثر ایک تا کوثر وَلُوتِ عَلْوِ اللَّهِ رِلَا دِتَ ہے مُعَرَّبْ بِاللَّامِ چَ بَنَایَا ہے. مطلب اے کہ میرا سوڑا محمد روتا کیوں ہے مغموم کیوں پہ ہون ہے اصد تینو اج دی رحمت خزانے دے دیتے ہیں اج دا تینو عروج عزت رفت شان و شوکت دیتی آئے. الکوثر جڑا مٹو خزانہ
ਮੁੱਕਣ ਚ ਵੀ ਨਹੀਂ ਆ ਸਕਦਾ। ਕੌਸਰ ਦਿੱਤੀ ਹੈ, ਲੋਕ ਅਕਸਰ ਇਸ ਕੌਸਰ ਤੋਂ ਮੁਰਾਦ ਹੌਜ਼ ਕੌਸਰ ਲੈਂਦੇ ਹਨ। ਅੱਲਾਹ ਮਤਲਬ ਇਹ ਪੈਗੰਬਰ ਨੂੰ ਅਰਦਾ ਕਰ ਮੇਰਾ ਪੈਗੰਬਰ ਪੁੱਤਰ ਦਾ ਲੱਗਾ ਪਿਆ ਹੈ ਜਿਹੜੇ ਮੁਹੰਮਦ ਨਾ ਦੁਨੀਆ ਤੇ ਲਵਣ ਵਾਲਾ ਕੋਈ ਨਹੀਂ ਰਿਹਾ। ਅੱਲਾਹ ਨੇ ਫਰਮਾਇਆ ਕੁਰਾਨ ਸੀਰ
سیرت تے کردار تے خصلت دا گواہ تے قرآن، پیغمبر دی ازواج دا گواہ تے قرآن، پیغمبر دے مزاج دا گواہ تے قرآن، پیغمبر دی ولادت، امامت، امامت، صداقت، نزاکت، امامت، قرآن، سخاوت، صدارت، شجاعت، قرآن، حضاقت، نزاکت، لطافت، گواہ تے قرآن، میرے محمد رسول اللہ دے اسر تے یسر تے فکر تے فقر، ظہر تے عصر، عشاء تے فجر، حیا، ادا، قضا، میرے محمد رسول اللہ دے زبانوں نسانوں فلانوں قرآن دا گواہ تے قرآن بن گیا ہے، میرے پیغمبر دی منت تے منت تے حضر تے نظر تے بدر تے جوہر تے اثر دا گواہ تے قرآن بن گیا ہے، میرے محمد کی تاریخ و تقریر و تنزیل و تبشیر و تسلیم دا گواہ تے قرآن بن گیا ہے، میرے محمد تے تکمل تے جمل تے نفر تے خشوع تے خضوع تے تحسن تے نور تقدس تے طاہر تے تسجد دا گواہ تے قرآن بن گیا ہے، اللہ فرماتا ہے اس قرآن تعلق جو تو چلو جا کر جدا مر سے نہ ہو دیکھو سر وسیل کر دے دی تیرا ہے، مالدہ تیرا ہے، جلے منے دیاں
ਵੇਖੀਏ ਜੋ ਹਿੱਤ ਦਾ ਕਰਮਾ ਲਾ ਜਾ ਆਇਆ ਮਾਲੂਮ ਹੁੰਦਾ ਹੈ ਕਿ ਇਤਨੀ ਸਿੱਖ ਨਾਲ ਮੁਹੱਬਤ ਨਾਲ ਮਾਂ ਵੀ ਪੁੱਤਰ ਨੂੰ ਇਹ ਚੀਜ਼ਾਂ ਸਾਂਭ ਕੇ ਨਹੀਂ ਦਿੰਦੀ ਜਿਤਨੀ ਸਿੱਖ ਦੇ ਮੁਹੱਬਤ ਨਾਲ ਅੱਲਾ ਨੇ ਤੋਹਫਾ ਮੁਹੰਮਦ ਨੂੰ ਕੁਰਾਨ ਵਾਲਾ ਸੀ ਜਿਸ ਸਮੁੰਦਰ ਸਾਰੇ ਨੂੰ ਉਤਾਰ ਕੇ ਰੱਬ ਨੇ ਮੁਹੰਮਦ ਪਾਕ ਦੇ ਪਾਕ ਦਿਲ ਚ ਜਮਾ ਕਰ ਦਿੱਤਾ ਹੈ ਤੇ ਫਿਰ ਅੱਲਾ ਨੇ ਉਸ ਸਮੁੰਦਰ ਨੂੰ ਇਸ ਉਮਤ ਨੂੰ ਬਤੌਰ ਤੋਹਫਾ ਦੇ ਨਸੀਬ ਫਰਮਾਇਆ ਆਪਣੇ ਆਪ ਨੂੰ ਮੇਰੇ ਦਰਬਾਰ ਚ ਵੇਚ ਛੋੜਿਆ ਹੈ
ਇਹ ਵੇਚਿਆ ਕਿਸ ਵਜ੍ਹਾ ਤੋਂ ਹੈ ਇਹਨੂੰ ਤੇ ਅਮਰ ਸੋ ਤਿਲਾ ਸਿਰਫ ਕਹਿੰਦੂ ਰਜ਼ਾ ਕਹਿੰਦੀ ਰਾਜ਼ੀ ਰੱਖਣ ਵਾਸਤੇ ਅੱਲਾ ਨੂੰ ਰਾਜ਼ੀ ਰੱਖਣ ਵਾਸਤੇ ਹੈ ਅੱਲਾ ਕਰੀਮ ਫਰਮਾਉਂਦਾ ਹੈ ਇਹ ਅਸਲ ਗੁਲਾਮਾਂ ਦੇ ਮੁਸਤਫਾ ਦੇ ਅੰਦਰ ਇਹ ਮੇਰੇ ਮੁਹੰਮਦ ਦੀ ਰਹਿਮਤ ਨਬੂਵਤ ਦੀ ਸਿਫਰਤ ਭਰੀ ਗਈ ਹੈ ਜਿਸ ਦੀ ਵਜ੍ਹਾ ਤੋਂ ਉਹਨਾਂ ਲੋਕਾਂ ਨੇ ਆਪਣੀ ਜਾਨ ਤਾਂ ਦੇਣੀ ਸਸਤੀ ਸਮਝ ਲਈ ਹੈ ਮਗਰ ਮੁਹੰਮਦ ਰਸੂਲੁੱਲਾਹ ਦਾ ਲੜ ਛੋੜ ਨਾ ਗਵਾਰਾ ਆ ਗਈ ਤੇ ਅੱਖ ਲੱਗੀ ਆ ਰਸੂਲ ਅੱਲਾ ਮੇਰਾ ਪੁੱਤਰ ਵੀ ਨਾਲ ਲੈ ਜਾਓ ਅੱਲਾ ਦੇ ਪਾਕ ਪੈਗੰਬਰ ਨੇ ਫਰਮਾਇਆ ਬੀਬੀ ਅੱਜ ਤਾਂ ਜਵਾਨਾਂ ਦੀ ਬੜੀ ਜ਼ਰੂਰਤ ਹੈ ਲੈ ਆ ਜਿਸ ਵਕਤ ਅੱਲਾ ਦੇ ਪੈਗੰਬਰ ਨੇ ਫਰਮਾਇਆ ਕਿ ਕਹਿਣਾ ਉਸ ਵਕਤ ਘਰੋਂ ਗਈ ਤੇ ਠਾਕ ਤੇ ਦੋ ਅਠਾਈ ਸਾਲ ਦਾ ਬੱਚਾ ਚਾਹ ਕੇ ਆ ਗਈ ਅੱਖ ਲੱਗੀ ਆ ਰਸੂਲ ਅੱਲਾ ਮੇਰੇ ਕੋਲ ਤਾਂ ਇਹੋ ਲੋਹਿਆਂ ਦਾ ਨੌਜਵਾਨ ਹੈ ਅੱਲਾ ਦੇ ਮਹਿਬੂਬ ਨੇ ਫਰਮਾਇਆ ਬੀਬੀ ਉੱਥੇ ਤਾਂ ਜਾਨ ਦਾ ਸੌਦਾ ਦੇਣ ਲੈ ਇਹ ਤਾਂ ਮਾਸੂਮ ਬੱਚਾ ਹੈ ਇਹਨੂੰ ਅਸਾਂ ਕਿੱਥੇ ਲੈ ਕੇ ਫਿਰਦੇ ਰਹੇ ਸਾਏ ਉਲਟਾ ਹਿੱਤ ਦੋ ਬੰਦਿਆਂ ਨੂੰ ਇਹਦੇ ਉੱਤੇ ਖਲੋਣਾ ਪਾਉਣਾ ਹੈ ਇਹਦੇ ਦੇਖਭਾਲ ਕਰਨੀ ਪਾਉਣੀ ਹੈ ਅੱਲਾ ਦੇ ਪਾਕ ਪੈਗੰਬਰ ਮੁਹੰਮਦ ਰਸੂਲੁੱਲਾ ਨੇ ਫਰਮਾਇਆ ਇਹਨੂੰ ਲੈ ਜਾ ਵਾਪਸ ਜਦੋਂ ਮਾਂ ਪੁੱਤਰ ਨੂੰ ਲੈ ਕੇ ਵਾਪਸ ਵੱਲਣ ਲੱਗੀ ਪਿੱਛੋਂ ਮੁੜ ਕੇ ਵੇਖੀ ਵੀ ਹੈ ਮੁਹੰਮਦ ਕਰੀਮ ਵੱਲ ਤੇ ਸਾਰੋ ਕਤਾਰ ਰੋਂਦੀ ਜਾ ਰਹੀ ਹੈ ਦੋ ਚਾਰ ਕਦਮ ਤੁਰ ਕੇ ਤੇ ਵੱਲ ਵਾਪਸ ਆਈਏ ਅੱਖ ਲੱਗੀ ਯਾ ਰਸੂਲ ਅੱਲਾ ਇੱਕ ਮਸ਼ਵਰਾ ਤੇ ਤਜਵੀਜ਼ ਅਗਰ ਇਜਾਜ਼ਤ ਹੋਵੇ ਤਾਂ ਮੈਂ ਤੁਹਾਨੂੰ ਦੇਵਾਂ ਅੱਲਾ ਦੇ ਪਾਕ ਪੈਗੰਬਰ ਨੂੰ ਅੱਖ ਲੱਗੀ ਯਾ ਰਸੂਲ ਅੱਲਾ ਜਿਹੜਾ ਕੰਮ ਮੇਰੇ ਇਸ ਮਾਸੂਮ ਬੱਚੇ ਨੇ ਕਰਨਾ ਹੈ ਉਹ ਕੰਮ ਤੇਰੇ ਨੌਜਵਾਨਾਂ ਮੁਜਾਹਿਦੀਨ ਨੇ ਨਹੀਂ ਕਰ ਸਕਣਾ ਉਹਨਾਂ ਨੇ ਪੁੱਛਿਆ ਇਸ ਕਿਹੜਾ ਕੰਮ ਕਰਨਾ ਹੈ ਕਹਿਣ ਲੱਗੀ ਆ ਰਸੂਲ ਅੱਲਾ ਆਖਿਰ ਤੁਸਾਂ ਮੁਜਾਹਿਦੀਨ ਇਸਲਾਮ ਦੀ ਕਮਾਂਡ ਕਰਨੀ ਹੈ ਤੁਸਾਂ ਵੀ ਤਾਂ ਆਖਿਰ ਕਿਸੇ ਜਗ੍ਹਾ ਉੱਤੇ ਪੜਾਓ ਕਰਨਾ ਹੈ ਤੇ ਜਿੱਥੇ ਤੁਹਾਡਾ ਪੜਾਓ ਨਾ ਹੈ ਉਸ ਜਗ੍ਹਾ ਤੇ ਦੁਸ਼ਮਣ ਦੀ ਨਜ਼ਰ ਲੱਗੀ ਹੋਈ ਹੋਣੀ ਹੈ ਕਿ ਕਿਸੇ ਤਰੀਕੇ ਨਾਲ ਮੁਸਲਮਾਨਾਂ ਦੇ ਸਿਪਾਹ ਸਲਾਮ ਨੂੰ ਮਾਰ ਦਿੱਤਾ ਜਾਏ ਯਾ ਰਸੂਲ ਅੱਲਾ ਜਿੱਥੇ ਤੁਸੀਂ ਬੈਠੇ ਹੋ ਉੱਥੇ ਅੱਗੇ ਕਰਕੇ ਮੇਰੇ ਬੱਚੇ ਨੂੰ ਲਟਕਾ ਦਿਆ ਤਾਂ ਕਿ ਦੁਸ਼ਮਣ ਦੇ ਤੀਰ ਆਵੇ ਤਾਂ ਮੇਰੇ ਬੱਚੇ ਦੇ ਵਿੱਚ ਪਾਰ ਹੋ ਜਾਵੇ ਤੈ ਮੁਹੰਮਦ ਨੂੰ ਖੈ ਸਿਨਾ ਮੈਂ ਇਹ ਚਾਹੁੰਦੀ ਹਾਂ ਮੇਰਾ ਬੱਚਾ ਤੇ ਮੇਰੀ ਜਾਨ ਲੁੱਟੀ ਜਾਵੇ ਮਗਰ ਤੈ ਮੁਹੰਮਦ ਨੂੰ ਤਕਲੀਫ ਆਉਂਦੀ ਹੋਈ ਵੇਖ ਕੇ ਅਸਾਂ ਬਰਦਾ ਅੱਲਾ ਦੇ ਪਾਕ ਸੋਹਣੇ ਮੁਹੰਮਦ ਰਸੂਲੁੱਲਾ ਦੀਆਂ ਅੱਖਾਂ ਮੁਬਾਰਕਾਂ ਚੋਂ ਆਸੂ ਵੀ ਆਏ ਤੇ ਅੱਲਾ ਨੇ ਉਸ ਵਕਤ ਇਹ ਆਇਤ ਨਾਜ਼ਿਲ ਫਰਮਾਈ ਅੱਲਾ ਫਰਮਾਂਦਾ ਹੈ ਵਮਿਨ ਅੱਲਾਸ ਮੈਂ ਯਸ਼ਰੀ ਨਫਸਹੁ ਬਤਗਾ ਮਰਜ਼ਾਤਿਲਾ ਜਿਹੜਾ ਇਹ ਮੇਰੇ ਮੁਹੰਮਦ ਦੀ ਇੱਜ਼ਤ ਦੀ ਖਾਤਰ ਮੇਰੇ ਪੈਗੰਬਰ ਦੀ ਮਹੱਤਵ ਤੇ ਅਜ਼ਮਤ ਦੀ ਖਾਤਰ ਆਪਣੇ ਆਪ ਨੂੰ ਮੇਰੇ ਹਵਾਲੇ ਚ ਕਰਦਾ ਹੈ ਉਹ ਮਰਦਾ ਪਿੱਛੇ ਤੇ ਜੰਨਤ ਦੇ ਬੂਹੇ ਮਾਲ ਪਹਿਲੇ ਖੋਲ ਛੁੜਦਾ ਇੱਕ ਮੌਕੇ ਤੇ ਅੱਲਾ ਦੇ ਪਾਕ ਪੈਗੰਬਰ ਦੇਖੋ ਜੰਗੇ ਉਹ ਦਾ ਮੌਕਾ ਹੈ
ਮੇਰੀ ਗੱਲਾਂ ਦੀ ਸਮਝ ਆ ਰਹੀ ਹੈ? ਅੱਲਾ ਦੇ ਪੈਗੰਬਰ ਜੰਗ ਦੇ ਮੌਕੇ ਤੇ ਸਾਹਬਾ ਕਿਰਾਮ ਦੀਆਂ ਸਫਾਂ ਸਿੱਧੀਆਂ ਪੈ ਕਰੇ ਨੇ ਤੇ ਹੱਥ ਦੇ ਅੰਦਰ ਛੜੀ ਲਈ ਵਧੇ ਆ। ਅੱਲਾ ਦੇ ਪੈਗੰਬਰ ਨੇ ਛੜੀ ਨਾਲ ਸਾਰਿਆਂ ਸਾਹਬਾ ਕਿਰਾਮ ਦੀਆਂ ਸਫਾਂ ਸਿੱਧੀਆਂ ਬਣਾਈਆਂ। ਸਿੱਧੀਆਂ ਕਰੇਦਿਆਂ ਕਰੇਦਿਆਂ ਇੱਕ ਸਾਹਬੀ ਨੂੰ ਅੱਲਾ ਦੇ ਪੈਗੰਬਰ ਨੇ ਜਦੋਂ ਪਿੱਛੋਂ ਹੋ ਕੇ ਦੂਈ ਸਫ਼ ਪੈ ਚੈੱਕ ਕਰੇ ਦਿਆ ਤਾਂ ਅਗਲੀ ਸਫ਼ ਦੇ ਅੰਦਰ ਇੱਕ ਬੰਦਾ ਥੋੜਾ ਜਿਹਾ ਪਿਛੇਰੇ ਨਿਕਲਿਆ ਖਲੋਤਾ। ਅੱਲਾ ਦੇ ਪੈਗੰਬਰ ਨੇ ਉਸ ਛੜੀ ਨਾਲ ਉਸ ਸਾਹਬੀ ਦੀ ਕੰਨ ਦੇ ਅੰਦਰ ਚੋਬੜ ਦੇ ਕੇ ਉਹਨੂੰ ਅੱਗਾਂ ਸਿੱਧਾ ਕਰਕੇ ਖਲਾਰਿਆ। ਵੱਲ ਅੱਲਾ ਦੇ ਪੈਗੰਬਰ ਨੇ ਜਦੋਂ ਸਫ਼ ਨੂੰ ਵੇਖਿਆ ਹੈ ਤਾਂ ਜਿਹੜੇ ਛੋਟੇ ਹਨ ਕੰਮ ਉਮਰ ਹਨ ਅੱਲਾ ਦਾ ਪੈਗੰਬਰ ਉਹਨਾਂ ਨੂੰ ਛੜੀ ਨਾਲ ਇਸ਼ਾਰਾ ਕਰਦਾ ਹੈ ਕਿ ਤੂੰ ਵਾਪਸ ਵੱਲ ਆਂ, ਤੂੰ ਜਿਹਾਦ ਦੇ ਕਾਬਿਲ। ਇੱਕ ਸਫਦਾ ਇੰਨੇ ਮੁਆਇਨਾ ਸੋਹਣਾ ਮੁਹੰਮਦ ਕਰੇਦਾ ਜਾ ਰਿਹਾ ਤਾਂ ਦੋ ਗਿਰਾ ਖਲੋਤੇ ਆ, ਇੱਕ ਦਾ ਨਾਮ ਮੁਅਵਜ਼ੇ ਤੇ ਦੂਸਰੇ ਦਾ ਨਾਮ ਆਜ਼ੇ। ਮਾਜ਼ ਜਿਹੜਾ ਹੈ ਉਹ ਵੱਡੇ ਰਹਿ ਛੋਟਾ ਏ, ਦੋ ਸਾਲ ਦਾ ਫਰਕ ਹੈ। ਵੱਡਾ 10 ਸਾਲ ਦਾ, ਛੋਟਾ 8 ਸਾਲ ਦਾ ਹੈ। ਜਦੋਂ 10 ਸਾਲ ਵਾਲੇ ਦੇ ਕੋਲੋਂ ਅੱਲਾ ਦੇ ਪੈਗੰਬਰ ਪਹੁੰਚੇ ਤਾਂ ਉਹ ਵੇਖੀ ਖਲੋਤਾ ਹੈ ਕਿ ਛੋਟਿਆਂ ਨੂੰ ਅੱਲਾ ਦਾ ਪੈਗੰਬਰ ਸਾਫੇ ਚੋਂ ਕੱਢਦਾ ਆ ਰਿਹਾ ਹੈ। ਜੋ ਹੀ ਉਹਦੇ ਨੇੜੇ ਅੱਲਾ ਦੇ ਪੈਗੰਬਰ ਪਹੁੰਚੇ ਮਾਜ ਥੋੜਾ ਜਿਹਾ ਆਪਣੀਆਂ ਅੱਡੀਆਂ ਚਾਹ ਕੇ ਦੇ ਉਤੇ ਰਿਹਾ ਖਲੋਤਾ ਹੈ, ਖੁਰੀਆਂ ਚਾਈ ਖਲੋਤਾ ਹੈ ਤਾਂ ਕਿ ਪੱਪਾਂ ਦੇ ਪਾਰ ਖਲੋਵਾ ਮੇਰਾ ਕੱਦ ਵੱਡਾ ਨਜ਼ਰ ਸੀ ਤੇ ਪੈਗੰਬਰ ਮੈਨੂੰ ਵੀ ਨਾਲ ਲਾ ਲਾਵੇ। ਕੈਸੀ ਦਿਲ ਲੱਗੀ ਉਹਨਾਂ ਤੇ ਕਸ਼ਿਸ਼ ਆਈ ਸੋਹਰੇ ਮੁਹੰਮਦ ਰਸੂਲ। ਅੱਲਾ ਦੇ ਪੈਗੰਬਰ ਨੇ ਤੱਲਾ ਨੀ ਜਾ ਕੇ ਵੇਖਿਆ ਤਾਂ ਉਹ ਪੱਬਾਂ ਤੇ ਖਲੋਤਾ ਆਈ। ਉਹਦੀ ਇਸ ਅਦਾ ਨਾਲ ਖਲੋਵਣ ਨੂੰ ਸੋਹਣੇ ਪੈਗੰਬਰ ਨੇ ਬੜਾ ਪਸੰਦ ਫਰਮਾਇਆ ਤੇ ਮੁਸਕਰਾ ਪਏ। ਅੱਲਾ ਦਾ ਪੈਗੰਬਰ ਜਦਾਂ ਮੁਸਕਰਾਇਆ ਤੇ ਉਹ ਛੋਟਾ ਫਿਰਾ ਵੇਖੀ ਖਲੋਤਾ ਏ ਜੀ ਭਾਉ ਵੀ ਇਹੋ ਦਾ ਲਾ ਕੇ ਤੇ ਬਚ ਗਿਆ, ਮੈਂ ਵੀ ਯਾਰ ਖੁਰੀਆਂ ਤੇ ਚਾ ਕੇ ਤੇ ਖਲੋਦਾ। ਮੁਹੰਮਦ ਜਦਾ ਵੇਖਿਆ ਆਖਰ 2 ਸਾਲਾਂ ਦਾ ਫਰਕ ਆਈ, ਅੱਲਾ ਦੇ ਪੈਗੰਬਰ ਨੇ ਉਹਨੂੰ ਆਖਿਆ ਨਿਕਲ ਵੰਜ ਸਾਫੇ ਚੋ, ਤੂੰ ਅਜਾ ਜਿਹਾਦ ਦੇ ਕਾਬਿਲ ਨਹੀਂ ਹੈ, ਇੱਕ ਵਾਰੀ ਤਾਂ ਪੜ ਚਾਲੀ ਮੰਗਾ। ਦਿਲ ਟੁੱਟ
ਤੇ ਦੂਆ ਇਹ ਕਿ ਅੱਲਾ ਦੇ ਪਾਕ ਪੈਗੰਬਰ ਦਾ ਠੁਕਰਾਇਆ ਹੋਇਆ ਜੇ ਮੈਂ ਘਰ ਵਾਪਸ ਵੱਲ ਗਈ ਹੋਵਾਂ ਮਾਂ ਨੇ ਆਖਣਾ ਹੈ ਕਿ ਤੇਰੇ ਵਿੱਚੋਂ ਮੇਰੇ ਮੁਹੰਮਦ ਨੂੰ ਕੌਣ ਨਹੀਂ ਨਜ਼ਰ ਆਏ ਤਾਂ ਤੈਨੂੰ ਪੈਗੰਬਰ ਨੇ ਠੁਕਰਾ ਛੋੜਿਆ ਹੈ ਲਿਹਾਜ਼ਾ ਯਾ ਰਸੂਲ ਅੱਲਾਹ ਮਿਹਰਬਾਨੀ ਕਰੋ ਮੈਨੂੰ ਵੀ ਨਾਲ ਖਿਨ ਵੰਜੋ ਉਹ ਤੂੰ ਅੱਲਾਹ ਦਾ ਕੁਰਾਨ ਕਿਉਂ ਫਰਮਾਉਂਦਾ ਹੈ ਮਾਲੇ ਆਹਦ ਮੈਂਦਾ ਮੈਂ ਸੱਜੇ ਖੱਬੇ ਵੇਖਿਆ
ਘਮਸਾਨ ਦੀ ਜੰਗ ਲੱਗੇ ਮੈਂ ਵੇਖਾ ਤਾਂ ਸਹੀ ਕਿ ਮੇਰੇ ਸੱਜੇ ਖੱਬੇ ਪਾਸੇ ਕਿਹੜੇ ਕਿਹੜੇ ਮੁਜਾਹਿਦ ਖਲੋਤੇ ਆ। ਜਦੋਂ ਮੈਂ ਸੱਜੇ ਖੱਬੇ ਵੇਖਿਆ ਹੈ ਇੱਕ ਪਾਸੇ ਮਹਾਜ਼ ਆਈ ਤੇ ਦੂਏ ਪਾਸੇ ਮੁਆਵਜ਼ ਆਈ, ਮੈਂ ਬੜਾ ਹੈਰਾਨ ਤੇ ਪਰੇਸ਼ਾਨ ਹੋਇਆ। ਜੇ ਲੜਾਈ ਬਣ ਵੀ ਗਈ ਤਾਂ ਮੇਰੇ ਤਾਂ ਦੋਵੇਂ ਬਾਜ਼ੂ ਕਮਜ਼ੋਰ ਹੈ, ਨਾ ਮੇਰੇ ਨਾਲ ਨਹੀਂ ਰਲ ਕਿਤੇ ਕਾਫਰ ਨਾਲ ਮੁਕਾਬਲਾ ਕਰ ਸਕਣਾ। ਹਜ਼ਰਤ ਅਬਦੁਲ ਰਹਿਮਾਨ ਬਿਨ ਆਓ ਫਰਮਾਂਦੇ ਨੇ ਇਹ ਸੋਚ ਚ ਖਲੋਤਾ ਵਾ ਤੇ ਛੋਟਾ ਮੁਆਵਜ਼ ਮੇਰੇ ਕੋਲੋਂ ਆਇਆ ਹੈ। ਮੈਂ ਆਖਦਾ ਹੈ ਚਾਚਾ ਉਹ ਜਿਹੜੀਆਂ ਪਹਾੜ ਤੇ ਕਾਫਰਾਂ ਦੀਆਂ ਸਫਾਂ ਪਈਆਂ ਨਜ਼ਰ ਆਉਂਦੀਆਂ ਹਨ, ਜ਼ਰਾ ਮੈਨੂੰ ਦੱਸ ਤਾਂ ਸਹੀ ਜੇ ਇਹਨਾਂ ਵਿੱਚੋਂ ਅਬੂ ਜਹਲ ਕੌਣ ਹੈ? ਖੈਰ ਭਾਈ ਤੂੰ ਕੀ ਕਰੇ ਨਾ ਅਬੂ ਜਹਲ ਤੋਂ ਆਖਿਆ ਮੈਨੂੰ ਹੋਰ ਕੋਈ ਨਹੀਂ ਪਤਾ, ਮੈਂ ਜ਼ਿਆਦਾ ਕੁਝ ਨਹੀਂ ਜਾਣਦਾ, 8 ਸਾਲ ਦਾ ਜੋ ਬੱਚਾ ਹੈ ਮੈਨੂੰ ਜ਼ਿਆਦਾ ਮਾਲੂਮਾਤ ਨਹੀਂ, ਪਰ ਮੈਨੂੰ ਕਿਤਨਾ ਮੈਂ ਸੁਣਿਆ ਹੋਇਆ ਜੋ ਇਹ ਹਦੀਸ ਮੇਰੇ ਮੁਹੰਮਦ ਮੁਗਾ ਲਈ ਕੱਢੇ ਨਹੀਂ ਕਿ ਜਿਹੜਾ ਮੇਰੇ ਮੁਹੰਮਦ ਦੀ ਬੇਅਦਬੀ ਕਰੇ ਮੁਹੰਮਦ ਦਾ ਦੀਵਾਨਾ ਤੇ ਦੀਵਾਨਾ ਕਦੀ ਮੁਸਲਮਾਨ ਸੇ ਅਸੂਰ ਨਾ ਕਰਦਾ। ਇਦੋ ਤੋੜੀ ਉਦੋਂ ਮਾਦ ਵੀ ਆ ਗਿਆ ਦੋਹੇ ਨੇੜੇ ਹੋ ਕੇ ਘੋੜੇ ਤੇ ਲੰਬੀ ਗਰਦਨ ਵਾਲਾ ਵਧਾਈ ਨੇ ਜਿਹੜਾ ਚਿੱਟੇ ਘੋੜੇ ਤੇ ਚੜਿਆ ਵਧਾਏ ਤੇ ਸਾਰਿਆਂ ਤੋਂ ਗਿੰਚੀ ਲੰਬੀ ਜਿਹਦਾ ਸਿਰ ਤੁਹਾਨੂੰ ਨਿਕਲਿਆ ਨਜ਼ਰ ਆਉਂਦਾ ਪਿਆ ਇਹੋ ਅਬੂ ਜਹਲ ਹੈ। ਹਜ਼ਰਤ ਇਬਨ ਆਓਫ ਫਰਮਾਂਦੇ ਨੇ ਇਸ਼ਾਰਾ ਹੀ ਕੀਤਾ ਹੈ, ਜੂ ਹੀ ਇਸ਼ਾਰਾ ਕੀਤਾ ਹੈ ਇੰਜ ਦੋਏ ਫਿਰਾ ਦੌੜ ਪਏ ਕਾਫਰਾਂ ਦੀਆਂ ਸਫਾਂ ਵੱਲ ਜਿਵੇਂ ਬਾ ਸ਼ਿਕਾਰ ਨੂੰ ਵੇਖ ਕੇ ਉੱਡ ਪਾਉਂਦਾ ਹੈ। ਜੂ ਹੀ ਗਏ ਮੱਜ ਕੇ ਤੇ ਕਾਫਰਾਂ ਦੀਆਂ ਸਫਾਂ ਨੂੰ ਚੀਰ ਛੋੜਿਆ ਹੈ ਘੋੜੇ ਦੀਆਂ ਖੁੱਚਾਂ ਕੱਢ ਛੋੜੀਆਂ, ਤੂੰ ਹੀ ਘੋੜੇ ਦੀਆਂ ਖੁੱਚਾਂ ਕੱਢੀਆਂ ਘੋੜਾ ਥੱਲੇ ਡੱਠਾ ਤੇ ਅਬੂ ਜਹਲ ਵੀ ਥੱਲੇ ਡੱਠਾ ਹੈ। ਸਾਰੇ ਕਾਫਰ ਇਕੱਠੇ ਹੋ ਗਏ ਕਿ ਸਰਦਾਰ ਸਾਡਾ ਮਰੀ ਗਿਆ, ਕੋਈ ਸਜਿਓ ਆਉਣ ਲੱਗ ਗਏ ਤੇ ਕੋਈ ਖਬਿਓ ਆਉਣ ਲੱਗ ਗਏ। ਆਖਿਰਕਾਰ ਬਚਦੇ ਬਚਾਉਂਦੇ ਨਿਕਲੇ ਹਜ਼ਰਤ ਅਬਦੁਲ ਰਹਿਮਾਨ ਬਿਨ ਆਓਫ। ਜਿਸ ਵਕਤ ਉਹਨਾਂ ਦੇ ਕੋਲ ਆ ਗਏ ਦੋਵੇਂ ਮਾਸੂਮ ਬੱਚੇ, ਛੋਟਾ ਆਖੇ ਸਵਾਬ ਮੈਨੂੰ ਜ਼ਿਆਦਾ ਮਿਲਿਆ ਹੈ, ਵੱਡਾ ਆਖੇ ਜੋ ਸਵਾਬ ਮੈਨੂੰ ਜ਼ਿਆਦਾ ਮਿਲਿਆ ਹੈ। ਕਿਉਂ ਕਿ ਅਸਲ ਤਾਂ ਦੁਸ਼ਮਣ ਮੁਹੰਮਦ ਨੂੰ ਤਲਵਾਰ ਨਾਲ ਮੈਂ ਕਤਲ ਕੀਤਾ ਹੈ। ਛੋਟਾ ਆਖਦਾ ਹੈ ਜੇ ਮੈਂ ਉਹਦੇ ਘੋੜੇ ਦੀਆਂ ਖੁੱਚਾਂ ਨਾ ਕੱਟਿਆ ਤਾਂ ਤੂੰ ਉਹਦਾ ਸਿਰ ਕਲਮ ਕਿਵੇਂ ਕਰ ਸਕਦਾ ਹੈ? ਇਸ ਵਜ੍ਹਾ ਤੋਂ ਸਵਾਬ ਮੈਨੂੰ ਜ਼ਿਆਦਾ ਮਿਲਦਾ ਹੈ। ਉਹ ਹਜ਼ਰਤ ਅਬਦੁਲ ਰਹਿਮਾਨ ਬਿਨ ਆਓਫ ਫਰਮਾਂਦੇ ਨੇ ਕਿ ਉਹਨਾਂ ਦੋਵਾਂ ਨੂੰ ਸੋਲੇ ਪੈਗੰਬਰ ਦੀ ਖਿਦਮਤ ਦੇ ਅੰਦਰ ਵੱਲ ਲੈ ਗਿਆ, ਉਹਨਾਂ ਦੋਵਾਂ ਦੀਆਂ ਤਲਵਾਰਾਂ ਨੂੰ ਪੈਗੰਬਰ ਨੇ ਵੇਖਿਆ ਹੈ। ਜਦੋਂ ਦੋਵਾਂ ਨਾਲ ਖੂਨ ਲੱਗਿਆ ਅੱਲਾਹ ਦੇ ਪੈਗੰਬਰ ਨੇ ਇਨ ਕਰਕੇ ਖੂਨ ਰਲਾਇਆ ਮਿਲਾਇਆ ਤੇ ਉਹਨਾਂ ਦੋਵਾਂ ਨੂੰ ਜੱਫੀ ਪਾ ਕੇ ਪੈਗੰਬਰ ਫਰਮਾਉਂਦਾ ਹੈ ਮੈਨੂੰ ਅੱਲਾਹ ਦੀ ਕਸਮ ਹੈ ਮੈਂ ਰਲ ਕੇ ਜੰਨਤ ਚ ਇਕੱਠਿਆਂ ਦਾਖਲ ਹੋਵਾਂ। ਆ ਤੋਈ ਨਾ